ਸ਼ਲੋਕ ਮਹਿਲਾ ਪਹਿਲਾ। ਸੁਣੀਐ ਏਕ ਵਖਾਣੀਐ, ਸੁਰਗ ਮਿਰਤ ਪਿਆਲ, ਹੁਕਮ ਨ ਜਾਈ ਮੇਟਿਆ, ਜੋ ਲਿਖਿਆ ਸੋ ਨਾਲ। ਕੌਣ ਮੂਆ ਕੌਣ ਮਾਰਸੀ, ਕੌਣ ਆਵੈ ਕੌਣ ਜਾਏ, ਕੌਣ ਰਹਿਸੀ ਨਾਨਕਾ, ਕਿਸ ਕੀ ਸੁਰਤ ਸਮਾਏ। ਮਹਿਲਾ ਪਹਿਲਾ। ਹਉ ਮੂਆ ਮੈਂ ਮਾਰਿਆ, ਪੌਣ ਵਹੈ ਦਰੀਆਓ, ਤ੍ਰਿਸ਼ਨਾ ਥੱਕੀ ਨਾਨਕਾ, ਜਾਂ ਮਨ ਰਤਾ ਨਾਏ। ਲੋਏ ਨ ਰਤੇ ਲੋਏ ਨੀ, ਕੰਨੀ ਸੁਰਤ ਸਮਾਏ, ਜੀਬ ਰਸਾਇਨ ਚੂਨੜੀ, ਰਤੀ ਲਾਲ ਲਵਾਏ। ਅੰਦਰ ਮੁਸ਼ਕ ਝਕੋਲਿਆ, ਕੀਮਤ ਕਹੀ ਨਾ ਜਾਏ। ਪੌੜੀ ਇਸ ਜੁਗ ਮੈਂ ਨਾਮ ਨਿਧਾਨ ਹੈ, ਨਾਮੋ ਨਾਲ ਚੱਲੈ, ਇਹ ਅਖੁੱਟ ਕਦੇ ਨਾ ਨਿਖੁੱਟਈ। ਖਾਏ ਖਰਚਿਓ ਪੱਲੈ, ਹਰ ਜਨ ਨੇੜ ਨਾ ਆਵਈ, ਜਮ ਕੰਕਰ ਜਮ ਕੱਲੈ, ਸੇ ਸ਼ਾਹ ਸੱਚੇ ਵਣਜਾਰਿਆ, ਜਿਨ ਹਰ ਧਨ ਪੱਲੈ। ਹਰ ਕਿਰਪਾ ਤੇ ਹਰ ਪਾਈ ਹੈ, ਜਾਂ ਆਪ ਹਰ ਕੱਲੈ। ਸ਼ਲੋਕ ਮਹਿਲਾ ਤੀਜਾ। ਮਨਮੁਖ ਵਾਪਾਰੈ ਸਾਰ ਨਾ ਜਾਣਨੀ, ਬਿਖ ਵਿਹਾਜੈ ਬਿਖ ਸੰਗ੍ਰਹੈ, ਬਿਖਸਿਓ ਧਰੈ ਪਿਆਰ। ਬਾਹਰੋਂ ਪੰਡਿਤ ਸਦਾਏ ਦੇ, ਮਨੋ ਮੂਰਖ ਗਾਵਾਰ। ਹਰ ਸਿਓ ਚਿਤ ਨਾ ਲਾਇਨੀ, ਵਾਦੀ ਧਰਨ ਪਿਆਰ। ਵਾਦਾਂ ਕੀਆਂ ਕਰਨ ਕਹਾਣੀਆਂ, ਕੂੜ ਬੋਲ ਕਰੇ ਆਹਾਰ। ਜਗ ਮੈਂ ਰਾਮ ਨਾਮ ਹਰ ਨਿਰਮਲਾ, ਹੋਰ ਮੈਲਾ ਸਭ ਆਕਾਰ। ਨਾਨਕ ਨਾਮ ਨਾ ਚੇਤਨੀ, ਹੋਏ ਮੈਲੇ ਮਰੇ ਗਵਾਰ। ਮਹਿਲਾ ਤੀਜਾ। ਦੁੱਖ ਲੱਗਾ ਬਿਨ ਸੇਵਿਐ, ਹੁਕਮ ਮੰਨੇ ਦੁੱਖ ਜਾਏ। ਆਪੇ ਦਾਤਾ ਸੁਖੈ ਦਾ, ਆਪੇ ਦੇ ਸਜਾਏ। ਨਾਨਕ ਏਵੈ ਜਾਣੀਐ, ਸਭ ਕਿਛ ਤਿਸੈ ਰਜਾਏ। ਪੌੜੀ ਹਰ ਨਾਮ ਬਿਨਾ ਜਗਤ ਹੈ ਨਿਰਧਨ, ਬਿਨ ਨਾਮੈ ਤ੍ਰਿਪਤ ਨਾਹੀ, ਦੂਜੈ ਭਰਮ ਭੁਲਾਇਆ, ਹਉਮੈ ਦੁੱਖ ਪਾਹੀ। ਬਿਨ ਕਰਮਾ ਕਿਛੂ ਨਾ ਪਾਈਐ, ਜੇ ਬਹੁਤ ਲੋ ਚਾਹੀ। ਆਵੈ ਜਾਏ ਜੰਮੈ ਮਰੈ, ਗੁਰ ਸ਼ਬਦ ਛੁਟਾਹੀ। ਆਪ ਕਰੈ ਕਿਸ ਆਖੀਐ, ਦੂਜਾ ਕੋ ਨਾਹੀ। ਸ਼ਲੋਕ ਮਹਿਲਾ ਤੀਜਾ। ਇਸ ਜਗ ਮਹਿ ਸੰਤੀ ਧਨ ਖੱਟਿਆ, ਜਿਨ੍ਹਾਂ ਸਤਿਗੁਰ ਮਿਲਿਆ ਪ੍ਰਭ ਆਏ। ਸਤਿਗੁਰ ਸੱਚ ਦ੍ਰਿੜਾਇਆ, ਇਸ ਧਨ ਕੀ ਕੀਮਤ ਕਹੀ ਨਾ ਜਾਏ। ਇਤ ਧਨ ਪਾਇਐ ਭੁੱਖ ਲੱਥੀ, ਸੁਖ ਵਸਿਆ ਮਨ ਆਏ। ਜਿਨ੍ਹਾਂ ਕਉ ਧੁਰ ਲਿਖਿਆ, ਤਿੰਨੀ ਪਾਇਆ ਆਏ। ਮਨਮੁਖ ਜਗਤ ਨਿਰਧਨ ਹੈ, ਮਾਇਆ ਨੂੰ ਬਿਲਲਾਏ। ਅਣਦਿਨ ਫਿਰਦਾ ਸਦਾ ਰਹੇ, ਭੁੱਖ ਨਾ ਕਦੇ ਜਾਏ। ਸ਼ਾਂਤ ਨਾ ਕਦੇ ਆਵਈ, ਨਾ ਸੁਖ ਵਸੈ ਮਨ ਆਏ। ਸਦਾ ਚਿੰਤ ਚਿਤ ਵਧਾ ਰਹੇ, ਸਹਿਸਾ ਕਦੇ ਨਾ ਜਾਏ। ਨਾਨਕ ਵਿਨ ਸਤਿਗੁਰ ਮਤ ਭਵੀ, ਸਤਿਗੁਰ ਨੂੰ ਮਿਲੈ ਤਾਂ ਸ਼ਬਦ ਕਮਾਏ। ਸਦਾ ਸਦਾ ਸੁਖਮੈ ਰਹੈ, ਸੱਚੇ ਮਾਹਿ ਸਮਾਏ। ਮਹਿਲਾ ਤੀਜਾ। ਜਿਨ ਉਪਾਈ ਮੇਦਨੀ, ਸੋਈ ਸਾਰ ਕਰੇ। ਏਕੋ ਸਿਮਰੋ ਪਾਇਰੋ, ਤਿਸ ਬਿਨ ਅਵਰ ਨਾ ਕੋਏ। ਖਾਣਾ ਸ਼ਬਦ ਚੰਗਿਆਈਆਂ, ਜਿਤ ਖਾਧ ਹੈ ਸਦਾ ਤ੍ਰਿਪਤ ਹੋਏ। ਪਹਿਨਨ ਸਿਫਤ ਸਨਾਏ ਹੈ, ਸਦਾ ਸਦਾ ਉਹ ਊਜਲਾ, ਮੈਲਾ ਕਦੇ ਨਾ ਹੋਏ।
ਸਹਿਜੇ ਸੱਚ ਧਨ ਖੱਟਿਆ ਥੋੜ੍ਹਾ ਕਦੇ ਨਾ ਹੋਏ। ਦੇਹੀ ਨੋ ਸ਼ਬਦ ਸ਼ਿੰਗਾਰ ਹੈ ਜਿੱਤ ਸਦਾ ਸਦਾ ਸੁਖ ਹੋਏ। ਨਾਨਕ ਗੁਰਮੁਖ ਬੁੱਝੀ ਹੈ ਜਿਸ ਨੂੰ ਆਪ ਵਿਖਾਲੇ ਸੋਏ। ਪੌੜੀ ਅੰਤਰ ਜਪ ਤਪ ਸੰਜਮੋ ਗੁਰ ਸ਼ਬਦੀ ਜਾਪੈ ਹਰ ਹਰ ਨਾਮ ਧਿਆਈ ਹੈ ਹਉਮੈ ਅਗਿਆਨ ਗਵਾਪੈ। ਅੰਦਰ ਅੰਮ੍ਰਿਤ ਭਰਪੂਰ ਹੈ ਚਾਖਿਆ ਸਾਧ ਜਾਪੈ। ਜਿਨ ਚਾਖਿਆ ਸੇ ਨਿਰਭਉ ਭਏ ਸੇ ਹਰ ਰਸ ਧਰਾਪੈ। ਹਰ ਕਿਰਪਾ ਧਾਰ ਪੀ ਆਇਆ ਫਿਰ ਕਾਲ ਨਾ ਵਿਆਪੈ। ਸ਼ਲੋਕ ਮਹਿਲਾ ਤੀਜਾ ਲੋਕ ਅਵਗਨਾ ਕੀ ਬੰਨੈ ਗੰਠੜੀ ਗੁਣ ਨਾ ਵਿਖਾਜੈ ਕੋਏ। ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਗੁਰਪ੍ਰਸਾਦੀ ਗੁਣ ਪਾਈਅਨ ਜਿਸ ਨੂੰ ਨਦਰ ਕਰੇ। ਮਹਿਲਾ ਤੀਜਾ ਗੁਣ ਅਵਗੁਣ ਸਮਾਨ ਹੈ ਜੇ ਆਪ ਕੀਤੇ ਕਰਤਾਰ। ਨਾਨਕ ਹੁਕਮ ਮੰਨਿਆ ਸੁਖ ਪਾਈਐ ਗੁਰ ਸ਼ਬਦੀ ਵਿਚਾਰ। ਪੌੜੀ ਅੰਦਰ ਰਾਜਾ ਤਖਤ ਹੈ ਆਪੇ ਕਰੇ ਨਿਆਉ। ਗੁਰ ਸ਼ਬਦੀ ਦਰ ਜਾਣੀਐ ਅੰਦਰ ਮਹਿਲ ਅਸਰਾਉ। ਖਰੇ ਪਰਖ ਖਜ਼ਾਨੇ ਪਾਈਅਨ ਖੋਟਿਆਂ ਨਾਹੀ ਥਾਉ। ਸਭ ਸੱਚੋ ਸੱਚ ਵਰਤਦਾ ਸਦਾ ਸੱਚ ਨਿਆਉ। ਅੰਮ੍ਰਿਤ ਕਾ ਰਸ ਆਇਆ ਮਨ ਵਸਿਆ ਨਾਉ। ਸ਼ਲੋਕ ਮਹਿਲਾ ਪਹਿਲਾ ਹਉ ਮੈਂ ਕਰੀ ਤਾਂ ਤੂੰ ਨਾਹੀ ਤੂੰ ਹੋ ਮੈਂ ਹਉ ਨਾਹੇ। ਬੂਝੋ ਗਿਆਨੀ ਬੂਝਣਾ ਇਹ ਅਕਥ ਕਥਾ ਮਨ ਮਾਹੇ। ਬਿਨ ਗੁਰ ਤਤ ਨਾ ਪਾਈਐ ਅਲੱਖ ਵਸੈ ਸਭ ਮਾਹੇ। ਸਤਿਗੁਰ ਮਿਲੈ ਤਾਂ ਜਾਣੀਐ ਜਾਂ ਸ਼ਬਦ ਵਸੈ ਮਨ ਮਾਹੇ। ਆਪ ਗਿਆ ਭ੍ਰਮ ਭਉ ਗਿਆ ਜਨਮ ਮਰਨ ਦੁੱਖ ਜਾਹੇ। ਗੁਰਮਤਿ ਅਲੱਖ ਲਖਾਈਐ ਉਤਮ ਮਤ ਤਰਾਹੇ। ਨਾਨਕ ਸੋਹੰ ਹੰਸਾ ਜਪ ਜਾਪੋ ਤ੍ਰਿਭਵਨ ਤਿਸੈ ਸਮਾਹੇ। ਮਹਿਲਾ ਤੀਜਾ ਮਨ ਮਾਨਕ ਜਿਨ ਪਰਖਿਆ ਗੁਰ ਸ਼ਬਦੀ ਵਿਚਾਰ। ਸੇ ਜਨ ਵਿਰਲੇ ਜਾਣੀਐ ਕਲ ਯੁਗ ਵਿੱਚ ਸੰਸਾਰ। ਆਪੈ ਨੂੰ ਆਪ ਮਿਲ ਰਹਿਆ ਹਉਮੈ ਦੁਬਿਧਾ ਮਾਰ। ਨਾਨਕ ਨਾਮ ਰੱਤੇ ਦੋ ਤਰ ਤਰੇ ਭਉ ਜਲ ਬਿਖਮ ਸੰਸਾਰ। ਪੌੜੀ ਮਨਮੁਖ ਅੰਦਰ ਨਾ ਭਾਲਨੀ ਮੁੱਠੇ ਅਹੰ ਮਤੇ। ਚਾਰੇ ਕੁੰਨਾ ਭਵ ਥੱਕੇ ਅੰਦਰ ਤਿੱਖ ਤੱਤੇ। ਸਿਮ੍ਰਿਤ ਸ਼ਾਸਤ ਨਾ ਸੋਧਨੀ ਮਨਮੁਖ ਵਿਗੁੱਤੇ। ਬਿਨ ਗੁਰ ਕਿਨੈ ਨਾ ਪਾਇਓ ਹਰ ਨਾਮ ਹਰ ਸਤੇ। ਤਤ ਗਿਆਨ ਵਿਚਾਰਿਆ ਹਰ ਜਪ ਹਰ ਗਤੇ। ਸ਼ਲੋਕ ਮਹਿਲਾ ਦੂਜਾ ਆਪੇ ਜਾਣੈ ਕਰੇ ਆਪ ਆਪੇ ਆਣੈ ਰਾਸ। ਤਿਸੈ ਅੱਗੇ ਨਾਨਕਾ ਖਲੇ ਕੀਚੈ ਅਰਦਾਸ। ਮਹਿਲਾ ਪਹਿਲਾ ਜਿਨ ਕੀਆ ਤਿਨ ਦੇਖਿਆ ਆਪੇ ਜਾਣੈ ਸੋਏ। ਕਿਸ ਨੂੰ ਕਹੀਐ ਨਾਨਕਾ ਜਾਂ ਘਰ ਵਰਤੈ ਸਭ ਕੋਏ। ਪੌੜੀ ਸਭੇ ਥੋਕ ਵਿਸਾਰ ਇੱਕੋ ਮਿਤ ਕਰ। ਤਨ ਮਨ ਹੋਏ ਨਿਹਾਲ ਪਾਪਾਂ ਦਹਿ ਹਰ। ਆਵਣ ਜਾਣਾ ਚੁੱਕੈ ਜਨਮ ਨਾ ਜਾਹੇ ਮਰ। ਸੱਚ ਨਾਮ ਆਧਾਰ ਸੋਗਨਾ ਮੋਹ ਜਰ। ਨਾਨਕ ਨਾਮ ਨਿਧਾਨ ਮਨ ਮੈਂ ਸੰਜ ਧਰ। ਸ਼ਲੋਕ ਮਹਿਲਾ ਪੰਜਵਾਂ ਮਾਇਆ ਮਨੋ ਨਾ ਵਿਸਰੈ ਮੰਗੈ ਦਮਾ ਦਮ। ਸੋ ਪ੍ਰਭ ਚਿਤ ਨਾ ਆਵਈ ਨਾਨਕ
ਨਹੀਂ ਕਰਮ। ਮਹਿਲਾ ਪੰਜਵਾਂ, ਮਾਇਆ ਸਾਥ ਨਾ ਚੱਲਈ ਕਿਆ ਲਪਟਾਵੇਂ ਅੰਧ। ਗੁਰ ਕੇ ਚਰਨ ਤੇ ਆਏ ਤੂੰ, ਟੂਟੈ ਮਾਇਆ ਬੰਧ। ਪੌੜੀ ਭਾਣੇ ਹੁਕਮ ਮਨਾਏ ਓਨ, ਭਾਣੇ ਸੁਖ ਪਾਇਆ ਭਾਣੇ ਸਤਿਗੁਰ ਮੇਲੇ ਓਨ, ਭਾਣੇ ਸੱਚ ਤੇ ਆਇਆ ਭਾਣੇ ਜੇ ਵਡਖੋਰ ਦਾਤ ਨਾਹੀਂ। ਸੱਚ ਆਖ ਸੁਣਾਇਆ ਜਿਨ ਕਉ ਪੂਰਬ ਲਿਖਿਆ, ਤਿੰਨ ਸੱਚ ਕਮਾਇਆ ਨਾਨਕ ਤਿਸ ਸ਼ਰਨਾਗਤੀ ਜਿਨ ਜਗਤ ਉਪਾਇਆ। ਸ਼ਲੋਕ ਮਹਿਲਾ ਤੀਜਾ। ਜਿਨ ਕਉ ਅੰਦਰ ਗਿਆਨ ਨਹੀਂ, ਪੈ ਕੀ ਨਾਹੀ ਬਿੰਦ। ਨਾਨਕ ਮੋਇਆਂ ਕਾ ਕਿਆ ਮਾਰਨਾ, ਜੇ ਆਪ ਮਾਰੇ ਗੋਬਿੰਦ। ਮਹਿਲਾ ਤੀਜਾ। ਮਨ ਕੀ ਪੱਤਰੀ ਵਾਚਨੀ, ਸੁਖੀ ਹੂੰ ਸੁਖਸਾਰ। ਸੋ ਬ੍ਰਾਹਮਣ ਭਲਾ ਆਖੀਐ ਜੇ ਬੂਝੈ ਬ੍ਰਹਮ ਵਿਚਾਰ। ਹਰ ਸਾ ਲਾਹੇ ਹਰ ਪੜੈ ਗੁਰ ਕੈ ਸ਼ਬਦ ਵਿਚਾਰ। ਆਇਆ ਉਹ ਪਰਵਾਨ ਹੈ ਜੇ ਕੁਲ ਕਾ ਕਰੇ ਉਧਾਰ। ਅੱਗੇ ਜਾਤ ਨਾ ਪੁੱਛੀਐ ਕਰਨੀ ਸ਼ਬਦ ਹੈ ਸਾਰ। ਹੋਰ ਕੂੜ ਪੜ੍ਹਨਾ ਕੂੜ ਕਮਾਵਨਾ, ਵਿਖਿਆ ਨਾਲ ਪਿਆਰ। ਅੰਦਰ ਸੁਖ ਨਾ ਹੋਵਈ ਮਨ ਮੁਖ ਜਨਮ ਖੁਆਰ। ਨਾਨਕ ਨਾਮ ਰਤੇ ਸੇ ਉਭਰੇ ਗੁਰ ਕੈ ਹਿਤ ਅਪਾਰ। ਪੌੜੀ ਆਪੇ ਕਰ ਕਰ ਵੇਖਦਾ ਆਪੇ ਸਭ ਸੱਚਾ। ਜੋ ਹੁਕਮ ਨਾ ਬੂਝੈ ਖਸਮ ਕਾ ਸੋਈ ਨਰ ਕੱਚਾ। ਜਿਤ ਭਾਵੈ ਤਿਤ ਲਾਇੰਦਾ ਗੁਰਮੁਖ ਹਰ ਸੱਚਾ। ਸਭਨਾ ਕਾ ਸਾਹਿਬ ਏਕ ਹੈ ਗੁਰ ਸ਼ਬਦੀ ਰਚਾ। ਗੁਰਮੁਖ ਸਦਾ ਸਲਾਹੀ ਹੈ ਸਭ ਤਿਸ ਦੇ ਜਚਾ। ਜਿਉਂ ਨਾਨਕ ਆਪ ਨਚਾਇੰਦਾ ਤਿਵਹੀ ਕੋ ਨੱਚਾ। ਮਾਰੂ ਵਾਰ ਮਹਿਲਾ ਪੰਜਵਾਂ, ਡੱਖਣੇ ਮਹਿਲਾ ਪੰਜਵਾਂ। ਇੱਕ ਓਅੰਕਾਰ ਸਤਿ ਗੁਰ ਪ੍ਰਸਾਦ। ਤੂੰ ਚੌ ਸੱਜਣ ਮੈਂਡਿਆ ਡੇਈ ਸਿਸ ਉਤਾਰ। ਨੈਣ ਮਹਿੰਜੇ ਤਰਸਦੇ ਕਦ ਪਸੀ ਦੀਦਾਰ। ਮਹਿਲਾ ਪੰਜਵਾਂ। ਨੀਹ ਮਹਿੰਜਾ ਤਉ ਨਾਲ ਬਿਆ ਨੇਹ ਕੁੜਾਵੇ ਡੇਖ। ਕੱਪੜ ਭੋਗ ਡਰਾਵਨੇ ਜਿਚਰ ਪਿਰੀ ਨਾ ਡੇਖ। ਮਹਿਲਾ ਪੰਜਵਾਂ। ਉੱਠੀ ਝਾਲੂ ਕੰਤੜੇ ਹਉ ਪਸੀ ਤਉ ਦੀਦਾਰ। ਕਾਜਲ ਹਾਰ ਤਮੋਲ ਰਸ ਬਿਨ ਪਸੇ ਹਬ ਰਸ ਛਾਰ। ਪੌੜੀ ਤੂੰ ਸੱਚਾ ਸਾਹਿਬ ਸੱਚ ਸੱਚ ਸਭ ਧਾਰਿਆ। ਗੁਰਮੁਖ ਕੀ ਤੋ ਥਾਟ ਸਿਰਜ ਸੰਸਾਰਿਆ। ਹਰ ਆਗਿਆ ਖੋਏ ਬੇਦ ਪਾਪ ਪੁੰਨ ਵਿਚਾਰਿਆ। ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਵਿਸਥਾਰਿਆ। ਨਵ ਖੰਡ ਪ੍ਰਿਥਮੀ ਸਾਜ ਹਰ ਰੰਗ ਸਵਾਰਿਆ। ਵੇਕੀ ਜੰਤ ਉਪਾਏ ਅੰਤਰ ਕਲ ਧਾਰਿਆ। ਤੇਰਾ ਅੰਤ ਨਾ ਜਾਣੇ ਕੋਏ ਸੱਚ ਸਿਰਜਨ ਹਾਰਿਆ। ਤੂੰ ਜਾਣੇ ਸਭ ਵਿਧ ਆਪ ਗੁਰਮੁਖ ਨਿਸਤਾਰਿਆ। ਡੱਖਣੇ ਮਹਿਲਾ ਪੰਜਵਾਂ। ਜੇ ਤੂੰ ਮਿੱਤਰ ਅਸਾਡੜਾ ਹਿਕ ਭੋਰੀ ਨਾ ਵਿਛੋੜ। ਜਿਉ ਮਹਿੰਜਾ ਤੋ ਮੋਹਿਆ ਕਦ ਪੱਸੀ ਜਾਨੀ ਤੋਹੇ। ਮਹਿਲਾ ਪੰਜਵਾਂ। ਦੁਰਜਨ ਤੂੰ ਜਲ ਪਹਾੜੀ ਵਿਛੋੜੇ ਮਰ ਜਾਹੇ। ਕੰਤਾ ਤੂੰ ਸੌ ਸਿਜੜੀ ਮੈਂਡਾ ਹੱਬੋ ਦੁੱਖ ਉਲਾਹ। ਮਹਿਲਾ ਪੰਜਵਾਂ। ਦੁਰਜਨ ਦੂਜਾ ਭਾਉ ਹੈ ਵਿਛੋੜਾ ਹਉਮੈ ਰੋਗ। ਸੱਜਣ ਸੱਚਾ ਪਾਤਸ਼ਾਹ
ਜਿਸ ਮਿਲ ਕੀਚੈ ਭੋਗ ਪੌੜੀ, ਤੂੰ ਅਗੰਮ ਦਿਆਲ ਬੇਅੰਤ, ਤੇਰੀ ਕੀਮਤ ਕਹੈ ਕੌਣ, ਤੁਧ ਸਿਰਜਿਆ ਸਭ ਸੰਸਾਰ, ਤੂੰ ਨਾਇਕ ਸਗਲ ਭਾਉਣ, ਤੇਰੀ ਕੁਦਰਤ ਕੋਈ ਨਾ ਜਾਣੈ, ਮੇਰੇ ਠਾਕੁਰ ਸਗਲ ਰਾਉਣ, ਤੁਧ ਅੱਪੜ ਕੋਈ ਨਾ ਸਕੈ, ਤੂੰ ਅਵਿਨਾਸ਼ੀ ਜਗ ਉਧਰਣ, ਤੁਧ ਥਾਪੇ ਚਾਰੇ ਯੁਗ, ਤੂੰ ਕਰਤਾ ਸਗਲ ਧਰਣ, ਤੁਧ ਆਵਣ ਜਾਣਾ ਕੀਆ, ਤੁਧ ਲੇਪ ਨਾ ਲੱਗੈ ਤ੍ਰਿਣ, ਜਿਸ ਹੋਵੈ ਆਪ ਦਿਆਲ, ਤਿਸਲਾ ਮੈਂ ਸਤਿਗੁਰ ਚਰਨ, ਤੂੰ ਹੋਰਤ ਉਪਾਏ ਨਾ ਲੱਭਹੀ, ਅਵਿਨਾਸ਼ੀ ਸ੍ਰਿਸ਼ਟ ਕਰਨ। ਡਖਣੇ ਮਹਿਲਾ ਪੰਜਵਾਂ, ਜੇ ਤੂੰ ਵੱਤੈ ਅੰਗਣੇ, ਹਬ ਧਰਤ ਸੁਖਾਵੀ ਹੋਏ, ਹਿਖ ਸਕੰਤੈ ਬਾਹਰੀ, ਮੈਂਡੀ ਵਾਤ ਨ ਪੁੱਛੈ ਕੋਏ। ਮਹਿਲਾ ਪੰਜਵਾਂ, ਹੱਬੇ ਟੋਲ ਸੁਖਾਮਨੇ, ਸ਼ਹਿ ਬੈਠਾ ਅੰਗਨ ਮੱਲ, ਪਹੀ ਨਵੰਝੈ ਬਿਰਥੜਾ, ਜੋ ਘਰ ਆਵੈ ਚੱਲ। ਮਹਿਲਾ ਪੰਜਵਾਂ, ਸੇਜ ਵਿਛਾਈ ਕੰਤਕੂ, ਕੀਆ ਹਬ ਸ਼ਿੰਗਾਰ, ਇਤੀ ਮੰਝ ਨਾ ਸਮਾਵਈ, ਜੇ ਗਲ ਪਹਿਰਾਂ ਹਾਰ। ਪੌੜੀ, ਤੂੰ ਪਾਰ ਬ੍ਰਹਮ ਪਰਮੇਸ਼ਰ, ਜੋ ਨਾ ਆਵਹੀ, ਤੂੰ ਹੁਕਮੀ ਸਾਜੈ ਸ੍ਰਿਸ਼ਟ, ਸਾਜ ਸਮਾਵਹੀ, ਤੇਰਾ ਰੂਪ ਨ ਜਾਈ ਲਖਿਆ, ਕਿਉਂ ਤੁਝੈ ਧਿਆਵਹੀ, ਤੂੰ ਸਭ ਮੈਂ ਵਰਤੈ ਆਪ, ਕੁਦਰਤ ਦੇਖਾਵਹੀ, ਤੇਰੀ ਭਗਤ ਭਰੇ ਭੰਡਾਰ, ਤੋਟ ਨ ਆਵਹੀ, ਇਹ ਰਤਨ ਜਵੇ ਹਰ ਲਾਲ, ਕੀਮ ਨਾ ਪਾਵਹੀ, ਜਿਸ ਹੋ ਮੈਂ ਆਪ ਦਿਆਲ, ਤਿਸ ਸਤਿਗੁਰ ਸੇਵਾ ਲਾਵਹੀ, ਤਿਸ ਕਦੇ ਨ ਆਵੈ ਤੋਟ, ਜੋ ਹਰ ਗੁਣ ਗਾਵਹੀ। ਡਖਣੇ ਮਹਿਲਾ ਪੰਜਵਾਂ, ਜਾਮ ਪਸੀ ਹੱਠ ਮੈਂ, ਪਿਰੀ ਮਹਿੰਜੈ ਨਾਲ, ਹੱਬੇ ਡੁੱਖ ਉਲਾਹਿਅਮ, ਨਾਨਕ ਨਦਰ ਨਿਹਾਲ। ਮਹਿਲਾ ਪੰਜਵਾਂ, ਨਾਨਕ ਬੈਠਾ ਭੱਖੇ ਵਾਓ, ਲੰਮੇ ਸੇਵੇਂ ਦਰ ਖੜਾ, ਪਿਰੀਏ ਤੂੰ ਜਾਣ ਮਹਿੰਜਾ ਸਾਓ, ਜੋਈ ਸਾਈਂ ਮੂੰਹ ਖੜਾ। ਮਹਿਲਾ ਪੰਜਵਾਂ, ਕਿਆ ਗਾਲਾਇਓ ਭੂਛ, ਪਰ ਵੇਲ ਨਾ ਜੋ ਹੇ ਕੰਤ ਤੂੰ, ਨਾਨਕ ਫੁੱਲਾਂ ਸੰਧੀ ਵਾੜ, ਖਿੜਿਆ ਹੱਬ ਸੰਸਾਰ ਜਿਉਂ। ਪੌੜੀ, ਸੁਘੜ ਸੁਜਾਨ ਸਰੂਪ ਤੂੰ, ਸਭ ਮੈਂ ਵਰਤਨਤਾ, ਤੂੰ ਆਪੇ ਠਾਕੁਰ ਸੇਵਕੋ, ਆਪੇ ਪੂਜਨਤਾ, ਦਾਨਾ ਬੀਨਾ ਆਪ ਤੂੰ, ਆਪੇ ਸਤਵੰਤਾ, ਜਤੀ ਸਤੀ ਪ੍ਰਭ ਨਿਰਮਲਾ, ਮੇਰੇ ਹਰ ਭਗਵੰਤਾ, ਸਭ ਬ੍ਰਹਮ ਪਸਾਰ ਪਸਾਰਿਓ, ਆਪੇ ਖੇਲੰਤਾ, ਇਹ ਆਵਾ ਗਮਨ ਰਚਾਇਓ, ਕਰ ਚੋਜ ਦੇਖੰਤਾ, ਤਿਸ ਬਾਹੁੜ ਗਰਭ ਨਾ ਪਾਵਹੀ, ਜਿਸ ਦੇ ਮੈਂ ਗੁਰਮੰਤਾ, ਜਿਉਂ ਆਪ ਚਲਾ ਮੈਂ ਤਿਉਂ ਚੱਲ ਦੇ, ਕਿਛ ਵਸ ਨਾ ਜੰਤਾ। ਡਖਣੇ ਮਹਿਲਾ ਪੰਜਵਾਂ, ਕੁਰੀਏ ਕੁਰੀਏ ਵੈਦਿਆ, ਤਲ ਗਾੜਾ ਮਹਿਰੇਰ, ਵੇਖੇ ਛਿੱਟੜ ਥੀਮ ਦੋ, ਜਾਮ ਖਿਸਨ ਦੋ ਪੇਰ। ਮਹਿਲਾ ਪੰਜਵਾਂ, ਸੱਚ ਜਾਣੈ ਕੱਚ ਵੈਦਿਓ, ਤੂੰ ਆਗੂ ਆਗੇ ਸਲਵੇ, ਨਾਨਕ ਆਤਸੜੀ ਮੰਝ ਨੈਨੂ, ਬਿਆ ਢਲ ਪੱਬਨ ਜਿਉਂ ਜੁੰਮਿਓ। ਮਹਿਲਾ ਪੰਜਵਾਂ, ਪੋਹਰੇ ਪੋਹਰੇ ਰੂਹੜੇ, ਸੇਵੇਂਦੇ ਆਲਕ, ਮੁੱਦਤ ਪਈ ਚਿਰਾਣੀਆਂ, ਫਿਰ ਕੱਢੂ ਆਵੈ ਰੁੱਤ। ਪੌੜੀ, ਤੁਧ ਰੂਪ ਨਾ ਰੇਖਿਆ ਜਾਤ, ਤੂੰ ਵਰਨਾ ਬਾਖਰਾ,
ਏ ਮਾਨਸ ਜਾਣੇ ਦੂਰ ਤੂੰ ਵਰਤੈ ਜ਼ਾਹਰਾ ਤੂੰ ਸਭ ਘੱਟ ਭੋਗਹਿ ਆਪ ਤੁਧ ਲੇਪ ਨਾ ਲਾਹਰਾ ਤੂੰ ਪੁਰਖ ਅਨੰਦੀ ਅਨੰਤ ਸਭ ਜੋਤ ਸਮਾਹਰਾ ਤੂੰ ਸਭ ਦੇਵਾਂ ਮੈਂ ਦੇਵ ਬਿਧਾਤੇ ਨਰਹਰਾ ਕਿਆ ਆਰਾਧੇ ਜੇਵਾ ਇੱਕ ਤੂੰ ਅਬਨਾਸ਼ੀ ਅਪਰਪਰਾ ਜਿਸ ਮੇਲੇ ਸਤਿਗੁਰ ਆਪ ਤਿਸਕੇ ਸਭ ਕੁਲ ਤਰਾ ਸੇਵਕ ਸਭ ਕਰਦੇ ਸੇਵਦਾਰ ਨਾਨਕ ਜਨ ਤੇਰਾ ਜਿਸ ਮੇਲੇ ਸਤਿਗੁਰ ਆਪ ਤਿਸਕੇ ਸਭ ਕੁਲ ਤਰਾ ਸੇਵਕ ਸਭ ਕਰਦੇ ਸੇਵਦਾਰ ਨਾਨਕ ਜਨ ਤੇਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।